नमस्कार दोस्तों, मैं थोड़ा दोस्त मनु मोड़ते। अज की क्लास में आप ईमेल कम्युनिकेशंस बारे डिटेल विच रीड करेंगे। इस तो पहले मैं थोड़ा कंप्यूटर फंडामेंटल रिलेटेड दो तीन क्लासेस प्रोवाइड करवा दी है। जो तुम वो वीडियोज नहीं देखी तो वीडियो के एंड भी उन्होंने वीडियोज़ के लिंक मिल जाएंगे, एक बार जाकर विजिट जरूर कर लियो। ईमेल कम्युनिकेशंस बारे जानने तो पहले आपको पता होना चाहिए कि आखिर ईमेल होंगे की है। तो ईमेल जिवें आप व्हाट्सएप यूज़ करते हैं या नॉर्मली टैक्सट करते हैं, इसी तरह यूज़ करने वास्ते मतलब मैसेज या कोई फोटो या कोई ऑडियो भेजने वास्ते यूज़ किया जाता है। मतलब ईमेल एक तरीका होंगे, प्रोफेसनली तरीका होंगे कि अपना जो भी डाटा आप किसी को ट्रांसफर करना है या रिसीव करना है, एक प्रोफेसनली आप कोई भी जानकारी किसी को भेज सकते हैं या उस तो रिसीव कर सकते हैं। तो एग्जाम्पल की गल करिए, ईमेल एक इलैक्ट्रॉनिक मेल है, इसमें इलैक्ट्रॉनिक मेल भी कह देंगे। यह क्वेश्चन भी काफ़ी बार एग्जाम पूछा जाता है कि आखिर मेल में इन्हों विचों की कहा जाता है, तो इलैक्ट्रॉनिक मेल आपको याद रखना होगा। और ईमेल कंप्यूटर से स्टोर की जानकारी है जो दूर संचार दो उपभोक्तावान यानी दो यूजर के विचकार आदान प्रदान की जाती है। ईमेल एक सुनेहा है जिस विच किसी नैटवर्क राही किसी विशेष व्यक्ति या व्यक्तियों के समूह में टैक्सट फाइल या चित्र या होर अटैचमेंट भेजी जा सकती है। मतलब ईमेल थ्रू आप फोटोज़ भेज सकते हैं, वीडियो भेज सकते हैं, ज कोई फाइल या कोई एम एस वर्ड की अपना डाकूमेंट है वह आप सारा कुछ किसी भी नूं भी भेज सकते हैं। पहली बार जो ईमेल भेजी गई सी वह रे टॉमलिनसन ने 1971 ईस्वी में भेजी सी। यह खुद अपने आप में ही एक ईमेल भेजी सी। इस भेजने का जोड़ा तरीका सी वह AR पैनट के थ्रू, जोड़ा कि उस टाइम यह वाईफाई कनैक्शन का एक टैक्नोलॉजी सी, मतलब आर पैनट एक वाईफाई की टैक्नोलॉजी सी, जिस दे थ्रू इन्होंने एक सब तो फस्ट मेल किया जिन्हों का नाम रे टॉमलिनसन 1971 ईस्वी में फस्ट टाइम जोड़ा ईमेल भेजी गई सी। इस तो बाद गल करिए आर पैनेट की, काफ़ी एग्जाम इस रिलेटड क्वेश्चन देखने को मिल देते। इसका फुल फॉर्म की है एडवांस रिसर्च प्रोजेक्ट एजेंसी नैटवर्क, आर पैनेट की फुल फॉर्म है। तो यह कदों बनी सी 1966 ईस्वी में यूनाइटेड स्टेट USA में इसका निर्माण होया। दोस्तों एक बार तुम इस थ्योरी में पढ़ लो, अपनी नोटबुक उत्ते लिख लो। तो बाद वीडियो के एंड में तुम्हें समझा दें कि अटैचमेंट कितने होती है, तो CC कितने होती है, तो BCC कितने होती है। एंड दोस्तों इस अलावा जो तुम कंप्यूटर पोल्ट्री जनरल साइंस एंड पंजाब जी के रिलेटेड इंपोर्टेंट क्वेश्चन की PDF फाइल में बाय करना चाहते हो जिसका प्राइस सिर्फ 44 रुपीज है, यह मेरा इंस्टाग्राम ID नंबर है। इससे मैंने फॉलो करके मेरे नाल गल करके पूरी जानकारी लैके फिर तुम इस इंपोर्टेंट PDF फाइल में बाय कर सकते हो। काफ़ी कैंडीडेट्स ने यह PDF फाइल ऑलरेडी बाय कर लिया। जो तुम भी अपने एग्जाम की तैयारी में परफेक्ट बनाना चाहते हो तो जरूर इस PDF फाइल में बाय कर लियो। ओके दोस्तों, आप गल कर लीजिए ईमेल में एक ऑप्शन होंगे अटैचमेंट का। यह अटैचमेंट आखिर होंगे की है, ईमेल अटैचमेंट एक ईमेल सुनेहे के नाल एक फाइल भेजती है। एक अटैचमेंट एक यह तस्वीर हो सकती है, मतलब आप कोई भी टैक्सट करते हैं उस आप अटैच कर दें। एक फोटो हो सकती है यह, जां कोई दस्तावेज या डॉक्यूमेंट हो सकता है, जां कोई फिल्म हो सकती है, जां कोई साउंड हो सकता है। तो जो भी आप किसी मैसेज के नाल अटैच करके भेजते हैं तो उसनों अटैचमेंट कह देंगे ने। तो हम एग्जाम क्वेश्चन किस तरह के तुम्हें देखने को मिलने, नॉर्मल जो क्वेश्चन पूछे जाएंगे पूछ लेंगे कि ईमेल की अटैचमेंट में आप कुछ नाल अटैच करके सेंड कर सकते हैं। उस ऑप्शन दिए हो आप चूज़ करना होगा, फोटो कर सकते हैं आप, जो कोई साउंड कर सकते हैं, जो डॉक्यूमेंट सेंड कर सकते हैं। दोस्तों इस अलावा गल करिए अटैचमेंट में की होंगे जी, कंप्यूटर में वायरस भी सेंड कर दिया जाता है, ट्रोजन भी कर दिया जाता है, किसी तरह का मालवेयर भी सॉफ्टवेयर वगैरह भी जोड़े कि ईमेल थ्रू अपन सेंड किया जा सकता है। एंड इस तो बाद गल कर लेना ईमेल में एक लैवल का ऑप्शन होंगे, आखिर यह होंगे कि है लैवल। लैवल तो अपनी ईमेल यानी सुनेहा जो भी अपने मैसेज होंगे उन्होंने श्रेणी में संगठित करने लिए आज्ञा करते, मतलब लैवल की मदद ना अपने मैसेज में जो श्रेणीबद्ध संगठित आप कर सकते हैं। मतलब कि एक तौर पर आप जो मैसेज रीड करने ने तो उत्थे लैवल काम आता, तो लैवल आप यूज़ करते हैं। तो जीमेल जिहड़ा ईमेल एक एड्रेस है, यह जीमेल की सबदी बनी हुंदी है, यह मैक्सीमम 5000 लैवल्स यूज़ कर सकते हैं, जिस विच इनकलूड सब लैवल यानी छोटे लैवल्स भी इनकलूड होंगे ने। जिस विच इस तो अलावा ईमेल में आपां नूं CC का ऑप्शन भी देखने को मिल जाता है। CC का मतलब की हुंदा, कार्बन कॉपी। कार्बन कॉपी की मदद नाल आपां कोई भी डेटा जिहड़ा वह
ਡਾਇਰੈਕਟ ਐਡਰੈਸ ਜੇ ਆਪਣੇ ਕੋਲ ਨਹੀਂ ਹੈ ਉਸਦਾ ਤਾਂ ਆਪਾਂ ਕਾਰਬਨ ਕਾਪੀ ਕਰਕੇ ਇਸ ਨੂੰ ਸੈਂਡ ਕਰ ਸਕਦੇ ਹਾਂ। ਅਤੇ ਇਸੇ ਤਰ੍ਹਾਂ BCC ਮੀਨਸ ਕੀ ਹੁੰਦਾ, ਬਲਾਈਂਡ ਕਾਰਬਨ ਕਾਪੀ। ਨੋਰਮਲ ਐਗਜ਼ਾਮ ਵਿੱਚ ਇਹ ਇਹਨਾਂ ਦੀ ਫੁੱਲ ਫੋਰਮ ਪੁੱਛੀ ਜਾਂਦੀ ਹੈ CC ਦੀ ਜਾਂ BCC ਦੀ, ਤਾਂ ਬਲਾਈਂਡ ਕਾਰਬਨ ਕਾਪੀ ਆਪਾਂ ਨੂੰ BCC ਦੀ ਯਾਦ ਰੱਖਣੀ ਹੋਵੇਗੀ। BCC ਵੀ ਸੇਮ ਹੀ ਕੰਮ ਕਰਦਾ ਜਿਵੇਂ ਕਿ CC ਕਰਦਾ, ਬਟ ਇਸ ਵਿੱਚ ਇੱਕ ਐਕਸਟਰਾ ਫੀਚਰ ਹੁੰਦਾ ਹੈ ਕਿ ਜੋ ਵੀ ਆਪਾਂ ਸੈਂਡ ਕਰ ਰਹੇ ਹਾਂ ਡੇਟਾ ਉਸਨੂੰ ਆਪਾਂ ਸੀਕ੍ਰੇਟ ਰੱਖ ਸਕਦੇ ਹਾਂ। ਦੋਸਤੋ ਨੋਰਮਲ ਜੇ ਕੁਐਸਚਨ ਇਸ ਰਿਲੇਟਡ ਐਗਜ਼ਾਮ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੇ, 2 ਜਾਂ 3 ਕੁਐਸਚਨ ਮੁਸ਼ਕਲ ਨਾਲ ਵੀ ਹੀ ਐਗਜ਼ਾਮ ਵਿੱਚ ਦੇਖਣ ਨੂੰ ਮਿਲਣਗੇ। ਅਤੇ ਹੁਣ ਗੱਲ ਕਰ ਰਹੇ ਨੇ ਆਪਾਂ ਈਮੇਲ ਦੇ ਫਾਇਦੇ ਕੀ ਨੇ। ਸਭ ਤੋਂ ਪਹਿਲਾਂ ਮੁਫਤ ਡਿਲੀਵਰੀ ਹੋ ਜਾਂਦੀ ਹੈ, ਮਤਲਬ ਆਪਾਂ ਕੋਈ ਵੀ ਮੈਸੇਜ ਸੈਂਡ ਕਰਦੇ ਹਾਂ ਤਾਂ ਜਸਟ ਆਪਣੇ ਕੋਲ ਇੰਟਰਨੈਟ ਦੀ ਸੁਵਿਧਾ ਹੋਣੀ ਚਾਹੀਦੀ ਹੈ। ਹੁਣ ਜਿਹਨੂੰ ਸੈਂਡ ਕਰਾਂਗੇ ਉਹਨੂੰ ਵੀ ਫ੍ਰੀ ਵਿੱਚ ਜਿਹੜਾ ਕਿ ਮੈਸੇਜ ਰਿਸੀਵ ਹੋ ਜਾਵੇਗਾ ਡਾਕਖਾਨੇ ਦੀ ਤਰ੍ਹਾਂ, ਦੇ ਨਾਲ ਕੋਈ ਡਾਕ ਟਿਕਟ ਖਰੀਦਣ ਦੀ ਜ਼ਰੂਰਤ ਹੈ ਅਤੇ ਆਪਾਂ ਸੈਂਡ ਵੀ ਫ੍ਰੀ ਵਿੱਚ ਕਰ ਸਕਦੇ ਹਾਂ। ਇਸ ਤੋਂ ਇਲਾਵਾ ਗਲੋਬਲ ਡਿਲੀਵਰੀ, ਆਪਾਂ ਪੂਰੇ ਵਰਲਡ ਵਿੱਚ ਜਿੱਥੇ ਚਾਹੀਏ ਕੋਈ ਵੀ ਆਪਣਾ ਡੇਟਾ ਭੇਜ ਸਕਦੇ ਹਾਂ ਜਾਂ ਡੇਟਾ ਮੰਗਵਾ ਸਕਦੇ ਹਾਂ। ਇਸ ਤੋਂ ਇਲਾਵਾ ਤੁਰੰਤ ਡਿਲੀਵਰੀ, ਜਿਵੇਂ ਹੁਣ ਆਪਾਂ ਮੈਸੇਜ ਕਰਤਾ ਨਾਲ ਦੀ ਨਾਲ 1-2 ਸਕਿੰਟ ਵਿੱਚ ਉੱਥੇ ਡਿਲੀਵਰੀ ਹੋ ਜਾਂਦਾ ਹੈ ਅਤੇ ਡੇਟਾ ਅਗਲੇ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸ ਤੋਂ ਇਲਾਵਾ ਫਾਈਲ ਅਟੈਚਮੈਂਟ ਦੀ, ਕੋਈ ਵੀ ਆਪਾਂ ਫੋਟੋ ਜਾਂ ਆਡੀਓ ਵੀਡੀਓ ਜਾਂ ਦਸਤਾਵੇਜ਼ ਕਿਸੇ ਨੂੰ ਸੈਂਡ ਕਰਨਾ ਅਤੇ ਨਾਲ ਦੀ ਨਾਲ ਸੈਂਡ ਹੋ ਜਾਂਦਾ। ਇਸ ਤੋਂ ਇਲਾਵਾ ਸਟੋਰੇਜ ਦੀ ਮਿਆਦ, ਮਤਲਬ ਕਿ ਇਹ ਕਾਫੀ ਲੰਬੇ ਸਮੇਂ ਤੱਕ ਜਦੋਂ ਤੱਕ ਤੁਸੀਂ ਚਾਹੋ ਇਸ ਆਡੀਓ ਵੀਡੀਓ ਜਾਂ ਕੋਈ ਵੀ ਡਾਕੂਮੈਂਟ ਜਾਂ ਕੋਈ ਵੀ ਡੇਟਾ ਨੂੰ ਜੀਮੇਲ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਇਹ ਇਹਨਾਂ ਦੇ ਫਾਇਦੇ ਨੇ। ਤਾਂ ਦੋਸਤੋ ਇਹ ਮੇਰਾ ਜੀਮੇਲ ਅਕਾਊਂਟ ਹੈ ਅਤੇ ਇਸ ਵਿੱਚ ਆਪਾਂ ਪੂਰਾ ਲਾਈਵ ਦੇਖ ਲੈਂਦੇ ਹਾਂ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸ ਦਿੰਦਾ ਇਹ ਫੀਚਰ ਕਿੱਥੇ ਕਿੱਥੇ ਆਪਾਂ ਨੂੰ ਮਿਲਦੇ ਨੇ। ਤਾਂ ਇੱਥੇ ਪਲੱਸ ਆਈਕਨ 'ਤੇ ਆਪਾਂ ਕੰਪੋਜ਼ 'ਤੇ ਕਲਿੱਕ ਕਰਾਂਗੇ ਤਾਂ ਆਪਣਾ ਮੈਸੇਜ ਰਾਈਟ ਕਰਨ ਦਾ ਇੱਕ ਬਾਕਸ ਓਪਨ ਹੋ ਜਾਵੇਗਾ। ਇਸ ਵਿੱਚ ਉੱਪਰ ਕੀ ਲਿਖਣਾ ਹੁੰਦਾ, ਆਪਾਂ ਜਿਹਨੂੰ ਸੈਂਡ ਕਰਨਾ ਉਸਦਾ ਇੱਕ ਈਮੇਲ ਐਡਰੈਸ ਹੁੰਦਾ। ਐਗਜ਼ਾਮਪਲ ਦੇ ਤੌਰ 'ਤੇ ਮੈਂ ਆਪਣਾ ਹੀ ਲਿਖ ਲੈਂਦਾ ਕੋਈ, ਇੱਥੇ ਮੈਂ ਆਪਣਾ ਹੀ ਈਮੇਲ ਐਡਰੈਸ ਲਿਖਤਾ। ਮੈਂ ਹੁਣ ਇਸ ਈਮੇਲ ਐਡਰੈਸ 'ਤੇ ਆਪਣਾ ਕੋਈ ਵੀ ਡੇਟਾ ਜਾਂ ਕੋਈ ਵੀ ਮੈਸੇਜ ਸੈਂਡ ਕਰਨਾ ਹੈ ਤਾਂ ਨੀਚੇ ਆਪਾਂ ਸਬਜੈਕਟ ਲਿਖ ਦਾਂਗੇ, ਜੋ ਵੀ ਜਿਸ ਰਿਲੇਟਡ ਵੀ ਆਪਾਂ ਸੈਂਡ ਕਰ ਰਹੇ ਹਾਂ, ਕੁਛ ਦੱਸ ਰਹੇ ਹਾਂ, ਕੋਈ ਡਾਕੂਮੈਂਟ ਸੈਂਡ ਕਰ ਰਹੇ ਹਾਂ ਉਸ ਰਿਲੇਟਡ ਕੁਛ ਵੀ ਲਿਖ ਦਾਂਗੇ। ਆਪਾਂ ਐਗਜ਼ਾਮਪਲ ਦੇ ਤੌਰ 'ਤੇ ਇੱਥੇ ਐਗਜ਼ਾਮ ਰਿਲੇਟਡ ਲਿਖ ਲੈਂਦੇ ਹਾਂ। ਐਂਡ ਇਸ ਦੇ ਨਾਲ ਆਪਾਂ ਨੂੰ CC ਅਤੇ BCC ਦਾ ਆਪਸ਼ਨ ਵੀ ਇੱਥੇ ਦੇਖਣ ਨੂੰ ਮਿਲ ਜਾਂਦਾ ਅਤੇ ਇੱਥੇ ਆਪਾਂ ਜੋ ਵੀ ਆਪਣਾ ਮੈਸੇਜ ਟਾਈਪ ਕਰਨਾ ਹੈ ਇੱਥੇ ਆਪਾਂ ਟਾਈਪ ਕਰ ਦਾਂਗੇ। ਇਸ ਤੋਂ ਬਾਅਦ ਇੱਥੇ ਮੈਂ ਕੁਛ ਵੀ ਐਵੇਂ ਲਿਖ ਦਿੱਤਾ, ਹੁਣ ਕਰਨਾ ਕਿ ਜੋ ਵੀ ਆਪਾਂ ਲਿਖਿਆ ਜਾਂ ਤਾਂ ਸਿੱਧਾ ਆਪਾਂ ਸੈਂਡ ਕਰ ਸਕਦੇ ਹਾਂ। ਹੁਣ ਜੇ ਇਹ ਫੋਂਟ ਚੇਂਜ ਕਰਨੇ ਨੇ ਤਾਂ ਆਪਾਂ ਨੂੰ ਫੋਂਟ ਚੇਂਜ ਕਰਨ ਦਾ ਮਤਲਬ ਅੱਖਰ ਮੋਟੇ ਛੋਟੇ ਸੋਹਣੇ ਸਾਣੇ ਹੋ ਜਾਣਗੇ ਇੱਥੋਂ। ਜੇ ਕੋਈ ਫਾਈਲ ਅਟੈਚ ਕਰਨੀ ਹੈ ਤਾਂ ਇੱਥੋਂ ਆਪਾਂ ਨੂੰ ਕੋਈ ਫੋਟੋ ਡਾਕੂਮੈਂਟ ਜਾਂ ਆਡੀਓ ਵਗੈਰਾ ਨਾਲ ਸੈਂਡ ਕਰਨੀ ਹੈ ਤਾਂ ਇੱਥੋਂ ਫਾਈਲ ਨੂੰ ਆਪਾਂ ਅਟੈਚ ਕਰਕੇ ਨਾਲ ਸੈਂਡ ਕਰ ਸਕਦੇ ਹਾਂ। ਇਸ ਤੋਂ ਇਲਾਵਾ ਕੋਈ ਲਿੰਕ ਆਪਾਂ ਕਾਪੀ ਕਰਕੇ ਉਹਨੂੰ ਸੈਂਡ ਕਰਨਾ ਤਾਂ ਇੱਥੇ ਲਿੰਕ ਦਾ ਆਪਸ਼ਨ ਵੀ ਆਪਾਂ ਨੂੰ ਮਿਲ ਜਾਂਦਾ। ਐਂਡ ਇਸ ਤੋਂ ਬਾਅਦ ਇਮੋਜੀ ਦਾ ਆਪਸ਼ਨ ਮਿਲ ਜਾਂਦਾ, ਜਿਵੇਂ ਆਪਾਂ ਵਟਸਐਪ 'ਤੇ ਇਮੋਜੀ ਯੂਜ਼ ਕਰਦੇ ਹਾਂ ਉਸ ਤਰ੍ਹਾਂ ਆਪਾਂ ਇੱਥੇ ਵੀ ਯੂਜ਼ ਕਰ ਸਕਦੇ ਹਾਂ। ਇਸ ਤੋਂ ਇਲਾਵਾ ਗੂਗਲ ਡਰਾਈਵ, ਜੇ ਤੁਹਾਡਾ ਕੋਈ ਫੋਟੋ ਆ, ਸਾਊਂਡ ਆ, ਵੀਡੀਓ ਆ, ਗੂਗਲ ਡਰਾਈਵ ਦੇ ਵਿੱਚ ਸੇਵ ਆ, ਉੱਥੋਂ ਵੀ ਆਪਾਂ ਚੱਕ ਕੇ ਇੱਥੇ ਆਪਾਂ ਅਪਲੋਡ ਕਰਕੇ ਯਾਨੀ ਅਟੈਚ ਕਰਕੇ ਸੈਂਡ ਕਰ ਸਕਦੇ ਹਾਂ। ਇਸ ਤੋਂ ਇਲਾਵਾ ਕੋਈ ਫੋਟੋ ਸੈਂਡ ਕਰਨੀ ਆ ਤਾਂ ਡਾਇਰੈਕਟ ਆਪਾਂ ਆਪਣੇ PC ਜਾਂ ਮੋਬਾਈਲ ਵਿੱਚ ਚੂਜ਼ ਕਰਕੇ ਫੋਟੋ ਇੱਧਰੋਂ ਸੈਂਡ ਕਰ ਸਕਦੇ ਹਾਂ। ਹੁਣ ਜੇ ਇਸ ਮੇਲ ਨੂੰ ਆਪਾਂ ਕੌਨਫੀਡੈਂਸ਼ੀਅਲ ਰੱਖਣਾ ਹੈ, ਮਤਲਬ ਪ੍ਰਾਈਵੇਸੀ ਰੱਖਣੀ ਹੈ, ਤਾਂ ਇੱਥੇ ਆਪਾਂ ਔਨ ਆਫ ਦਾ ਫੀਚਰ ਵੀ ਆਪਾਂ ਨੂੰ ਯੂਜ਼ ਕਰਨ ਨੂੰ ਮਿਲ ਸਕਦਾ। ਜੇ ਕੁਝ ਰਾਈਟ ਕਰਨਾ ਚਾਹੁੰਦੇ ਹੋ ਜਾਂ ਸਿਗਨੇਚਰ ਕਰਨਾ ਚਾਹੁੰਦੇ ਹੋ ਤਾਂ ਪੈਨ ਦਾ ਆਪਸ਼ਨ ਵੀ ਆਪਾਂ ਨੂੰ ਇੱਥੇ ਮਿਲ ਜਾਂਦਾ ਹੈ। ਪਰ ਜੋ ਵੀ ਡਿਟੇਲ ਤੁਸੀਂ ਸੈਂਡ ਕਰਨਾ ਚਾਹੁੰਦੇ ਹੋ ਉਹ ਫਿਲ ਕਰਨ ਤੋਂ ਬਾਅਦ ਜਸਟ ਆਪਾਂ ਕਰਨਾ ਕਿ ਸੈਂਡ ਦੇ ਆਪਸ਼ਨ ਤੇ ਆਪਾਂ ਕਲਿੱਕ ਕਰ ਦਾਂਗੇ। ਐਂਡ ਇਸ ਤੋਂ ਬਾਅਦ ਲੈਫਟ ਕੋਰਨਰ ਵਿੱਚ ਤੁਸੀਂ ਦੇਖ ਸਕਦੇ ਹੋ ਇਨਬੋਕਸ ਦਾ ਆਪਸ਼ਨ ਮਿਲ ਜਾਂਦਾ, ਸਟਾਰ ਦਾ ਆਪਸ਼ਨ। ਸਟਾਰ ਦਾ ਮਤਲਬ ਕੀ ਹੁੰਦਾ, ਜੇ ਕੋਈ ਇਨਸਾਨ ਜਾਂ ਕੋਈ ਵੀ ਕੰਪਨੀ ਵੱਲੋਂ ਤੁਹਾਡੇ ਕੋਲ ਮੇਲ ਆ ਰਿਹਾ, ਤੁਸੀਂ ਚਾਹੁੰਦੇ ਹੋ ਕਿ ਉਹ ਸਭ ਤੋਂ ਪਹਿਲਾਂ ਚਮਕੇ, ਮੈਨੂੰ ਮਤਲਬ ਸਭ ਤੋਂ ਪਹਿਲਾਂ ਉੱਪਰ ਦਿਖੇ ਜਦੋਂ ਵੀ ਉਹਨਾਂ ਦਾ ਮੇਲ ਆਵੇ ਤਾਂ ਉਸ 'ਤੇ ਆਪਾਂ ਸਟਾਰ ਲਗਾ ਦਿੰਦੇ ਹਾਂ। ਇਸ ਤੋਂ ਇਲਾਵਾ ਸਨੂਜ਼ ਯਾਨੀ ਟਾਈਮਿੰਗ ਵੀ, ਅਲਾਰਮ ਵੀ ਲਗਾ ਸਕਦੇ ਹਾਂ। ਇੱਥੇ ਜੋ ਵੀ ਆਪਾਂ ਮੈਸੇਜ ਸੈਂਡ ਕੀਤੇ ਆ ਸੇਵ ਹੋ ਜਾਂਦੇ ਆ, ਜੋ ਕੋਈ ਮੈਸੇਜ ਸੈਂਡ ਨੇ ਉਹ ਡਰਾਫਟ ਵਿੱਚ ਰਹਿ ਜਾਂਦੇ ਨੇ। ਉਸ ਤਰ੍ਹਾਂ ਦੇ ਨੋਰਮਲ ਜੀ ਡਿਟੇਲ ਆ, ਕੋਈ ਜ਼ਿਆਦਾ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਆ। ਬਾਕੀ ਇਸ ਰਿਲੇਟਡ ਜਿੰਨੇ ਵੀ MCQ ਬਣਦੇ ਨੇ ਉਹ ਤੁਹਾਨੂੰ ਮੈਂ ਨੈਕਸਟ ਕਲਾਸ ਵਿੱਚ ਪ੍ਰੋਵਾਈਡ ਕਰਵਾ ਦਿਆਂਗਾ। ਐਂਡ ਜੇ ਕੋਈ ਸਵਾਲ ਤੁਹਾਡੇ ਮਨ ਵਿੱਚ ਹੈ ਤਾਂ ਇਹ ਮੇਰਾ ਇੰਸਟਾਗ੍ਰਾਮ ਆਈਡੀ ਨੰਬਰ ਹੈ, ਇਸ 'ਤੇ ਮੈਨੂੰ ਫੋਲੋ ਕਰਕੇ ਮੇਰੇ ਨਾਲ ਗੱਲ ਕਰ ਸਕਦੇ ਹੋ। ਐਂਡ ਜੇ ਕੋਈ ਹੋਰ ਵੀਡੀਓ ਮੇਰੇ ਚੈਨਲ 'ਤੇ ਤੁਸੀਂ ਦੇਖਣਾ ਚਾਹੁੰਦੇ ਹੋ ਸਿਲੇਬਸ ਰਿਲੇਟਡ, ਤਾਂ ਉਸ ਸਿਲੇਬਸ ਦੇ ਟੋਪਿਕ ਦਾ ਨਾਮ ਵੀਡੀਓ ਦੇ ਕਮੈਂਟ ਵਿੱਚ ਲਿਖ ਦਿਓ, ਤਾਂ ਮੈਂ ਨੈਕਸਟ ਪਾਰਟ ਜ਼ਰੂਰ ਤੁਹਾਨੂੰ ਪ੍ਰੋਵਾਈਡ ਕਰਵਾ ਦਿਆਂਗਾ।